वाहेगुरु जी का खालसा वाहेगुरु जी की फतेह। थोड़ा सा वीडियो बनाने उत्ते फेसबुक पेज के साथ ही अज जो आप वीडियो ले गए हैं वालों वाली पग जी आप सारी पग में जो वाल पाने हैं तो जो पहले लगा सिर के सेंटर चो लिया कलर में पूनी का खोलता थे खाने से बंद पास उत्तर रख के दो ही पल्ले जो पहले पल दो ही पल्ले जो थले दो ही पल्लों इकट्ठा कर लेना इकट्ठा करके चंगी तरह लड़ में पहले बल पा लेने लड़ में बल पा के चंगी तरह लड़न लोट कर लेना लोट करके उस बल पा के अद्धी अद्धी गल टाक जो लड़न लगा देना है जो पकड़ना लड़न वक्त पिंच करके पूरी खोल थले रखना तो बंद पास उत्तर रख के दो ही पल्ले जो दो ही पल्लों इकट्ठा कर लेना इकट्ठा करके चंगी तरह उत्तरना पहला पल्ला आप ज़्यादा खोलेंगे जोड़ा अपना दूजा पल्ला होगा आप ज़्यादा खोल के चंगी तरह लड़न उत्तों सैट कर लेना तो सैट करके जो अपने उत्तर जो दूजा पल्ला होगा उत्तर दूजे पल्ले आप उत्तों जो बल पाने स्टार्ट करने तो चंगी तरह दो ही पल पल्लों के बलों को आप इकट्ठे करके तो चंगी तरह एक नोक सैट करके जोड़े अपने बल ने इकट्ठे कर लेने इकट्ठे करके तो लोट करके जो आप लड़न लगा देना है तो चंगी तरह आप जो पूरे संघने बल पावे तो इस वीडियो आप जो थानू लड़ दो लगा के दसेंगे तो जोड़ा एक लड़ सीधा होगा तो एक घुमा के जो टुटी वाला लड़ कलगी लड़ लगा के दसेंगे तो चंगी तरह जोड़े आप लड़ लड़ा लोट करके लड़न लोट करके लगा लेना है तो उत्तों भी जोड़ा आप लड़न लोट कर लेना है तो जोड़ा पगल लड़ना लड़न बैग तो पिंच करके पूरी बंद पास उत्तर रख के दो ही पल्लों जो आप लड़न लोट करके लगाना है तो चंगी तरह जोड़े आप बल ने संघने कर लेने तो प्रेस करके तो चंगी तरह बैग तो दब लेने लड़न तो जोड़े अपने बल पाए ने बैग तो ढिले ना हो फिर जो अगला लड़ उत्ते लिया के पूरी खोला पता थला करना बंद पास उत्तर रख के दो ही पल्ले पहले इकट्ठे करके चंगी तरह लड़न लोट करना है तो आप चंगी तरह पूरे संघने बल पावे तो सिंपल जोड़े आप पूरी चंगी तरह बल पा के इस तो जो तुम होर बल पाना चाहते हो तो सूइया पग पैन जे अपने बल पा सकते हो तो चंगी तरह आप तीजे लड़ते भी जो बल ने इकट्ठे कर लेने इकट्ठे करके उत्ते जो लड़न दब लेना तो नोक सैट कर लेनी है तो चंगी तरह आप जो बल ने इकट्ठे करके तो लोट करके जोड़े आप पा लेने लोट करके पा लेने लड़न लगा देना है तो जोड़ा आप अगला लड़ना लड़न बल तो पिंच करके लगाना है तो चंगी तरह बल जोड़े आप सैट करके तो लोट करके जो लड़न लगा लेना है तो चंगी तरह पूरे संघने करके जो आप बल लड़न लगाना है तो जो आप अगला लड़ना लड़न पैक तो पिंच कर लेना पूरी खोल थले रख लेना बंद पास उत्तर रख के दो ही पल्ले जोड़े आप इकट्ठे कर लेने इकट्ठे करके इकट्ठे करके चंगी तरह जोड़े लड़न लड़ा दो ही लड़ा बच्चों पहले बल इकट्ठे करने तो उंगली तो बूठे जोड़े आप बल इकट्ठे करने तो चंगी तरह लोड करके जो आप लड़ लड़ान लगा देना है तो संघने करके जोड़े आप बल ने चंगी तरह लड़न लोड करके तो गांह जाके पहले बल ने बधा देने चंगी तरह जोड़े आप उंगली तो बूठे अपने बल ने संघने करके जो लड़न प्रेस करके तो अपनी जी शेप आप सैट करके जो लड़न लगा देना है जोड़ा पगल लड़ना लड़न बल तो पिंच करके पूरी लाओ तो सजा कर बंद पास उत्तर रख के चंगी तरह बाल जो अपने बालों सैट कर लेने तो जिते कि बाल घट हो उत्थे बाल फिर के जो अपने बालों बधा लेने जोड़े तुम बालों सूई या पग पैना बधा सकते हो जो तुम सूई या पग पैना पग सूई या पग पैना बल नहीं पाने आते तो कृपा करके जोड़े अपने बाल ना तुम जोड़े अपने बल पा सकते हो जे तुम सूई या पग पैना बल पाने जो तुम जोड़े सूई या पग पैन नहीं फेरना आता तो जी अपने पग चो टोक लगा सकते हो चंगी तरह लड़ लड़ा सैट कर लेना है तो बा पहले लड़ बच्चे भी जोड़े अपने बल पाए हैं उन्होंने भी आप लोट कर लेना है बाकी बलों भी आप सामने कर लेना तो जोड़ा कोई बल ज़्यादा ढिला होगा तो उसनों तो पग पैन फेर के जोड़ा आप लड़न बल बालू टाइट कर लेना है जोड़ा पग लड़ना लड़न बैग तो पिंच कर लेना है पूरी खोल तो रख बंद पास उत्तर रख के दो ही बल्लों में जोड़े आप पहले बल्ले ज़्यादा खोल लेना है खोल के तो थोड़ा जहाँ पक तो रखेंगे तो जो लड़न दबना है दब के तो उंगली के गुठे जोड़े अपने बाल ने इकट्ठे कर लेने जिमें तुम वीडियो देख रहे हो तुम जो बल ने उत्तों या थलों बन स्टार्ट कर सकते हो तो चंगी तरह आप जो बल ने लोट करके
ਤੇ ਇਕੱਠੇ ਕਰ ਲੈਣੇ ਹਨ ਤੇ ਆਪਾਂ ਇੱਕ ਜਿਹੜੀ ਨੋਕ ਰੋਕ ਵਾਰ ਥੋੜ੍ਹਾ ਜਿਹਾ ਆਪਾਂ ਹਲਕਾ ਜਿਹਾ ਫੋੜ ਲੈਣੇ ਤਾਂ ਜਿਹੜੇ ਆਪਣੇ ਵਾਲ ਨੇ ਉਹ ਟਿਕ ਜਾਣ ਅਤੇ ਚੰਗੀ ਤਰ੍ਹਾਂ ਵਾਲਾਂ ਨੂੰ ਲੋਟ ਕਰੀਏ ਅਤੇ ਨੋਕ ਸੈੱਟ ਕਰਕੇ ਅਤੇ ਆਪਣੀ ਪੱਗ ਨੂੰ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਸੈੱਟ ਕਰਕੇ ਨਾਲ ਨਾਲ ਬਾਕੀ ਪੱਗ ਦੀ ਸੈਟਿੰਗ ਕਰਕੇ ਤੇਰਾ ਜਿਹੜਾ ਲੜ ਨੂੰ ਲਗਾਉਣਾ ਹੈ ਅਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਆਪਾਂ ਸੈੱਟ ਕਰ ਲੈਣੇ ਹਨ ਅਤੇ ਨੋਕ ਵੀ ਸੈੱਟ ਕਰ ਲੈਣੀ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ ਅਤੇ ਬਾਲ ਨਾਲ ਜਿਹੜੇ ਆਪਾਂ ਨਾਲ ਦੀ ਨਾਲ ਜਿਹੜੇ ਬਾਲ ਨੇ ਉਹ ਸੰਘਣੇ ਕਰੀ ਜਾਣੇ ਹਨ ਅਤੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ ਅਤੇ ਆਪਣੀ ਬਾਕੀ ਪੱਗ ਦੀ ਸੈਟਿੰਗ ਕਰ ਲੈਣੀ ਅਤੇ ਆਪਣੀ ਜਿੱਥੇ ਕਿਤੋਂ ਜ਼ਿਆਦਾ ਪੱਗ ਨਿਕਲਦੀ ਹੋਈ ਤਾਂ ਆਪਾਂ ਉੱਥੋਂ ਜਿਹੜਾ ਥੋੜ੍ਹਾ ਜਿਹਾ ਦਬ ਦੇ ਕੇ ਆਪਣੀ ਜਿਹੜੀ ਪੱਗ ਨੂੰ ਸੈੱਟ ਕਰਾਂਗੇ ਅਤੇ ਬਾਕੀ ਪੱਗ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ ਅਤੇ ਬਲਾਂ ਵਿੱਚ ਆਪਾਂ ਬਲ ਜਿਹੜੇ ਆਪਾਂ ਵੱਧ ਸੰਘਣੇ ਕਰ ਲੈਣੇ ਹਨ ਜਿਹੜਾ ਅਗਲਾ ਡਾਉਣਾ ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਉਹਦਾ ਥੱਲੇ ਰੱਖਣ ਤੋਂ ਬੰਦੋਬਸਤ ਉਤਰਾ ਕੇ ਦੋ ਹੀ ਪੱਲੇ ਜਿਹੜੇ ਆਪਾਂ ਇਕੱਠੇ ਕਰ ਲੈਣੇ ਹਨ ਅਤੇ ਆਪਾਂ ਜਿਹੜੇ ਛੇਵੇਂ ਲੜ ਵਿੱਚ ਵੀ ਇੱਕ ਜਿਹੜੇ ਆਪਣੇ ਬਲ ਨੇ ਉਹ ਪਾਵਾਂਗੇ ਅਤੇ ਇਸ ਵਿੱਚ ਆਪਾਂ ਜਿਹੜੇ ਪੂਰੀ ਪੱਗ ਵਿੱਚ ਜਿਹੜੇ ਬਲ ਪਾਉਣੇ ਹਨ ਅਤੇ ਚੰਗੀ ਤਰ੍ਹਾਂ ਬਲ ਪਾ ਕੇ ਜਿਹੜਾ ਲੜ ਨੂੰ ਲਗਾਉਣਾ ਹੈ ਅਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਬਲ ਪਾ ਲੈਣੇ ਜਿੱਥੇ ਕਿਤੇ ਬਲ ਘੱਟ ਹੋਣਗੇ ਉੱਥੇ ਆਪਾਂ ਸੂਈਆਂ ਪੱਗ ਪੈਣ ਨਾਲ ਜਿਹੜੇ ਆਪਣੇ ਬਲ ਨੇ ਉਹ ਪਾ ਸਕਦੇ ਹੋ ਅਤੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਅਤੇ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰਕੇ ਜਿਹੜਾ ਉਸ ਵਿੱਚ ਛੇਵੇਂ ਲੜ ਵਿੱਚ ਜਿਹੜੇ ਆਪਾਂ ਬਲ ਪਾ ਕੇ ਜਿਹੜਾ ਲੜ ਨੂੰ ਲਗਾਉਣਾ ਹੈ ਅਤੇ ਚੰਗੀ ਤਰ੍ਹਾਂ ਸੰਘਣੇ ਬਲ ਕਰਕੇ ਅਤੇ ਆਪਣੀ ਸ਼ੇਪ ਸੈੱਟ ਕਰਕੇ ਅਤੇ ਨੋਕ ਸੈੱਟ ਕਰਕੇ ਜਿਹੜੀ ਆਪਾਂ ਲੜ ਨੂੰ ਲਗਾ ਦੇਣਾ ਹੈ ਅਤੇ ਜਿੱਥੇ ਕਿਤੇ ਬਲ ਘੱਟ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਬਲ ਨੂੰ ਸੰਘਣੇ ਕਰਨੇ ਹਨ ਅਤੇ ਨੋਕ ਜਿਹੜੀ ਆਪਾਂ ਉਹ ਸੈੱਟ ਇੱਕੋ ਜਿਹੀ ਰੱਖਣੀ ਹੈ ਅਤੇ ਆਪਾਂ ਜਿਹੜਾ ਲੜ ਚੰਗੀ ਤਰ੍ਹਾਂ ਲੋਟ ਕਰਕੇ ਅਤੇ ਉਹਦੇ ਵਿੱਚ ਜਿਹੜੇ ਆਪਾਂ ਬਲ ਪਾ ਕੇ ਚੰਗੀ ਤਰ੍ਹਾਂ ਸੰਘਣੇ ਕਰਕੇ ਬਲਾਂ ਨੂੰ ਲੋਟ ਕਰਕੇ ਲਗਾ ਦੇਣਾ ਹੈ ਅਤੇ ਹੁਣ ਜਿਹੜੇ ਆਪਾਂ ਬਾਲ ਨੇ ਉਹ ਸੰਘਣੇ ਕਰਨਾ ਤੁਸੀਂ ਬਲ ਸੰਘਣੇ ਕਰਨ ਲਈ ਜੋ ਅਸੀਂ ਆਪਣਾ ਸੂਈਆ ਪੱਗ ਪੈਣ ਵਰਤ ਸਕਦੇ ਹੋ ਅਤੇ ਆਪਣੀ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਅਤੇ ਜਿੱਥੇ ਕਿਤੇ ਬਲ ਘੱਟ ਹੋਣਗੇ ਉੱਥੇ ਆਪਾਂ ਸੂਈਆਂ ਪੱਗ ਪੈਣ ਨਾਲ ਜਿਹੜੇ ਆਪਣੇ ਬਲ ਨੇ ਉਹ ਪਾ ਲੈਣੇ ਹਨ ਅਤੇ ਨੋਕ ਤੋਂ ਵੀ ਜਿਹੜੇ ਆਪਾਂ ਬੈਕ ਤੱਕ ਜਿਹੜੇ ਆਪਣੇ ਬਲ ਪਾ ਲੈਣੇ ਹਨ ਅਤੇ ਜਿਹੜਾ ਛੇਵਾਂ ਲੜ ਲਾਏ ਸੀ ਉਹਦੇ ਵੀ ਆਪਾਂ ਜਿਹੜੇ ਬਲ ਪਾ ਲੈਣੇ ਹਨ ਅਤੇ ਹੁਣ ਜਿੱਥੋਂ ਕਿਤੋਂ ਆਪਣੀ ਜ਼ਿਆਦਾ ਪੱਗ ਨਿਕਲਦੀ ਹੋਵੇਗੀ ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੀ ਆਪਣੇ ਥੋੜ੍ਹੇ ਦਬ ਦੇ ਕੇ ਜਿਹੜੇ ਆਪਾਂ ਉੱਥੋਂ ਜ਼ਿਆਦਾ ਪੱਗ ਨੂੰ ਥੋੜ੍ਹੇ ਆਪਾਂ ਸੈੱਟ ਕਰਾਂਗੇ ਅਤੇ ਬਾਕੀ ਪੱਗ ਦੀ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਅਤੇ ਨਾਲ ਦੀ ਨਾਲ ਜਿਹੜੇ ਆਪਾਂ ਬਲ ਨੇ ਉਹ ਵਧਾਈ ਜਾਣੇ ਹਨ ਅਤੇ ਜਿਹੜਾ ਆਪਾਂ ਕਾਗੀ ਲੜ ਲਾਉਣਾ ਇਸ ਵਿੱਚ ਇਸ ਵੀਡੀਓ ਵਿੱਚ ਆਪਾਂ ਜਿਹੜੇ ਕਾਗੀ ਲੜ ਦੋ ਲਗਾਉਣੇ ਦੱਸਾਂਗੇ ਇੱਕ ਸਿੱਧਾ ਲਗਾਵਾਂਗੇ ਅਤੇ ਕਾਗੀ ਲੜ ਲਗਾਵਾਂਗੇ ਅਤੇ ਜਿਹੜਾ ਆਪਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਸਿੱਧਾ ਲੜ ਲਗਾਉਣਾ ਹੈ ਅਤੇ ਜਿਹੜਾ ਆਪਾਂ ਲੜ ਨੂੰ ਉੱਤੇ ਉੱਧਰ ਥੱਲੇ ਫੋਲਡ ਕਰਨਾ ਹੈ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਆਪਾਂ ਬਲ ਪਾ ਲੈਣੇ ਹਨ ਅਤੇ ਚੰਗੀ ਤਰ੍ਹਾਂ ਉਸ ਵਿੱਚ ਬਲ ਪਾ ਕੇ ਅਤੇ ਲੜ ਨੂੰ ਬੈਕ 'ਤੇ ਚੜਾਈ 'ਚੋਂ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੜਾਈ ਘਟਾ ਦੇਣੀ ਹੈ ਅਤੇ ਲੋਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਅਤੇ ਆਪਣੇ ਉਸ ਵਿੱਚ ਜਿਹੜੇ ਬਲ ਪੈਂਦੇ ਉਹਨਾਂ ਨੂੰ ਬਲਾਂ ਨੂੰ ਸੈੱਟ ਕਰ ਲੈਣਾ ਅਤੇ ਜਿਹੜਾ ਛੇਵੇਂ ਲੜ ਦੇ ਪੰਜਵੇਂ ਅਤੇ ਛੇਵੇਂ ਲੜ ਦੇ ਪੱਲੇ ਪੱਲਾ ਹੋਵੇਗਾ ਕਾਗੀ ਲੜ ਦੇ ਹੇਠਾਂ ਉਹਨਾਂ ਨੂੰ ਆਪਾਂ ਕੱਢ ਲੈਣਾ ਹੈ ਉਹਨੂੰ ਲੋਟ ਕਰਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ ਅਤੇ ਉਸ ਵਿੱਚ ਜਿਹੜੇ ਆਪਾਂ ਬਲ ਪਾ ਕੇ ਲੜ ਨੂੰ ਅਤੇ ਨੱਕ ਦੀ ਹੀਰ ਵਿੱਚ ਲੜ ਨੂੰ ਸਿੱਧਾ ਕਰਕੇ ਜਿਹੜਾ ਆਪਣੇ ਪੰਜਵੇਂ ਅਤੇ ਛੇਵੇਂ ਲੜ ਦੇ ਅਤੇ ਬੇਸ ਦੇ ਵਿਚਾਲੇ ਜਿਹੜੀ ਸਪੇਸ ਹੁੰਦੀ ਹੈ ਉਹਦੇ ਥੱਲੇ ਆਪਾਂ ਜਿਹੜਾ ਲੜ ਨੂੰ ਦੱਬ ਲੈਣਾ ਹੈ ਅਤੇ ਆਪਾਂ ਉਸ ਵਿੱਚ ਵੀ ਜਿਹੜੇ ਆਪਣੇ ਬਲ ਨੇ ਉਹ ਸੰਘਣੇ ਕਰ ਲੈਣੇ ਹਨ ਅਤੇ ਚੰਗੀ ਤਰ੍ਹਾਂ ਬਲ ਸੰਘਣੇ ਕਰਕੇ ਅਤੇ ਆਪਾਂ ਲੜ ਨੂੰ ਲੋਟ ਕਰਕੇ ਸਿੱਧਾ ਕਰਕੇ ਜਿਹੜਾ ਆਪਾਂ ਲੜ ਨੂੰ ਦੱਬ ਲੈਣਾ ਹੈ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ ਅਤੇ ਲੋਟ ਕਰਕੇ ਚੰਗੀ ਤਰ੍ਹਾਂ ਅੱਖ ਤੋਂ ਜਿਹੜੇ ਆਪਣੇ ਬਲ ਨੇ ਉਹ ਵੀ ਸੰਘਣੇ ਕਰ ਲੈਣੇ ਹਨ ਸੰਘਣੇ ਕਰਕੇ ਚੰਗੀ ਤਰ੍ਹਾਂ ਜਿਹੜਾ ਬਲਾਂ ਨੂੰ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ
ਤੇ ਦੋਈ ਅੱਖਾਂ ਦੇ ਜਿਹੜੇ ਪਹਿਲਾਂ ਤੇ ਆਖਰੀ ਜਿਹੜੇ ਕਲਗੀ ਲੜ ਜਿਹੜਾ ਆਪਾਂ ਅੱਖਾਂ ਦੇ ਦੋਨਾਂ ਅੱਖਾਂ ਨੇ ਬਰਾਬਰ ਰੱਖਣਾ ਹੈ ਤੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਆਪਾਂ ਲੜ ਨੂੰ ਪਲ ਪਾ ਕੇ ਤੇ ਦੱਬ ਦੇਣਾ ਹੈ ਤੇ ਆਪਣੀ ਸ਼ੇਪ ਦੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ ਤੇ ਹੁਣ ਜਿਹੜੇ ਆਪਾਂ ਬਲ ਵਧਾਉਣੇ ਹਨ ਤੁਸੀਂ ਬਲ ਵਧਾਉਣ ਲਈ ਸੂਈ ਆਪਾਂ ਕਮੈਂਟ ਵਰਤ ਸਕਦੇ ਹੋ ਅਤੇ ਜਿਹੜਾ ਆਪਾਂ ਕਲਗੀ ਲੜ ਲਾਇਆ ਉਸ ਵਿੱਚ ਜਿਹੜੇ ਤੁਸੀਂ ਬਲ ਵਧਾ ਸਕਦੇ ਹੋ ਅਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਬਲਾਂ ਨੂੰ ਸੰਘਣੇ ਕਰਕੇ ਅਤੇ ਲੜ ਨੂੰ ਲੋਡ ਕਰਕੇ ਅਤੇ ਚੰਗੀ ਤਰ੍ਹਾਂ ਬਾਕੀ ਪੱਗ ਦੀ ਸੈਟਿੰਗ ਕਰਕੇ ਅਤੇ ਆਪਣੀ ਸ਼ੇਪ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ ਅਤੇ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਨਾਲ ਦੀ ਨਾਲ ਚੰਗੀ ਤਰ੍ਹਾਂ ਜਿਹੜੇ ਆਪਾਂ ਵਾਲ ਪਾ ਕੇ ਜਿਹੜਾ ਲੜ ਨੂੰ ਲੁੱਟ ਕਰ ਲੈਣਾ ਹੈ ਅਤੇ ਬਾਕੀ ਪੱਗ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ ਅਤੇ ਉੱਤੇ ਲੜਾਈ ਸਾਡੇ ਗੱਲ ਜਿਹੜੇ ਤੁਸੀਂ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ ਅਤੇ ਬੈਗ ਤੋਂ ਵੀ ਜਿਹੜੇ ਆਪਾਂ ਬਾਲ ਨੂੰ ਟਾਈਟ ਕਰ ਲੈਣਾ ਸੂਈਆਂ ਪੱਗ ਪੈਣ ਨਾਲ ਜਾਂ ਤੁਸੀਂ ਬਾਲ ਨਾਲ ਜਿਹੜੇ ਆਪਣੇ ਬਾਲ ਨੂੰ ਟਾਈਟ ਕਰ ਸਕਦੇ ਹੋ ਅਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ ਉੱਥੇ ਆਪਾਂ ਸੂਈਆਂ ਪੱਗ ਪੈਣ ਨਾਲ ਜਿਹੜੇ ਆਪਣੇ ਵਾਲ ਪਾਵਾਂਗੇ ਅਤੇ ਹੁਣ ਜਿਹੜੀ ਆਪਣੀ ਪੱਗ ਉਹ ਆਪ ਕੰਪਲੀਟ ਹੋ ਚੁੱਕੀ ਹੈ ਅਤੇ ਹੁਣ ਜਿਹੜਾ ਆਪਾਂ ਸਿਰ ਢੱਕਣਾ ਅਤੇ ਸਿਰ ਢੱਕਣਾ ਰਹਿ ਗਿਆ ਹੈ ਅਤੇ ਫਿਰ ਇਸ ਤੋਂ ਬਾਅਦ ਆਪਾਂ ਜਿਹੜਾ ਕਲਗੀ ਲੜਾ ਲਗਾ ਕੇ ਤੁਹਾਨੂੰ ਦੱਸਾਂਗੇ ਭਾਈ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲਾਂ ਲਾਈ ਸੀ ਉਹਨੂੰ ਬੈਗ ਤੋਂ ਖਿੱਚ ਲੈਣਾ ਖਿੱਚ ਕੇ ਚੰਗੀ ਤਰ੍ਹਾਂ ਲੜ ਨੂੰ ਚਾਰੇ ਪਾਸੇ ਫੈਲਾ ਕੇ ਅਤੇ ਪਹਿਲਾਂ ਪਿੱਛਾਂ ਵਾਲੀ ਸਾਈਡ ਤੋਂ ਸਿਰ ਕਵਰ ਕਰਨਾ ਹੈ ਅਤੇ ਫਿਰ ਆਪਣੀ ਜਿੱਥੇ ਕਿਤੇ ਸਿਰ ਨੰਗਾ ਰਹਿੰਦਾ ਉਹ ਪਾਸ ਸਿਰ ਕਵਰ ਕਰਕੇ ਚੰਗੀ ਤਰ੍ਹਾਂ ਲੜ ਨੂੰ ਲੋਡ ਕਰਕੇ ਅਤੇ ਚੰਗੀ ਤਰ੍ਹਾਂ ਸਿਰ ਆਪਣਾ ਜਿਹੜਾ ਕਵਰ ਕਰ ਲੈਣਾ ਹੈ ਅਤੇ ਇੱਕ ਵਾਰ ਫੇਰ ਖਿੱਚਾਂਗੇ ਤਾਂ ਹੀ ਆਪਣਾ ਸਿਰ ਜਿਹੜਾ ਚੰਗੀ ਤਰ੍ਹਾਂ ਟਾਈਟ ਕਵਰ ਹੋ ਸਕੇ ਅਤੇ ਜਿਹੜਾ ਆਪਾਂ ਬੈਗ ਲਾਉਣਾ ਅੱਧਾ ਜਿੱਦਾਂ ਕਰਕੇ ਹੋਲਡ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ ਅਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਬੈਗ ਤੋਂ ਦੱਬ ਦੇਣਾ ਹੈ ਅਤੇ ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਤੁਹਾਨੂੰ ਲਗਾ ਕੇ ਦੱਸਾਂਗੇ ਜਿਹੜਾ ਆਪਾਂ ਕਲਗੀ ਲੜ ਲਾਉਣਾ ਨੱਕ ਦੀ ਜੀਵ ਕਿਹੜਾ ਆਪਾਂ ਪੱਗ ਬੈਨ ਲਗਾਉਣਾ ਹੈ ਨੱਕ ਦੀ ਜੀਵ ਵਿੱਚ ਜਿਹੜਾ ਆਪਾਂ ਲੜ ਲਾਏ ਸੀ ਸਿੱਧਾ ਕਰਕੇ ਜਿਹੜਾ ਸਿੱਧਾ ਲੜ ਲਗਾਏ ਸੀ ਉਹਨੂੰ ਆਪਾਂ ਉਸੇ ਤਰੀਕੇ ਨਾਲ ਰੱਖ ਕੇ ਅਤੇ ਜਿੱਥੇ ਆਪਾਂ ਨੱਕ ਦੀ ਜੀਵ ਵਿੱਚ ਛੇਵਾਂ ਪੰਜਵਾਂ ਲੜ ਮੁੜਿਆ ਸੀ ਛੇਵੇਂ ਲੜ ਕੇ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਨੂੰ ਉਹਦੇ ਨੱਕ ਦੀ ਜੀਵ ਵਿੱਚ ਜਿਹੜੇ ਆਪਾਂ ਪੱਗ ਬੈਨ ਲਗਾਉਣਾ ਹੈ ਪੱਗ ਬੈਨ ਲਗਾ ਕੇ ਚੰਗੀ ਤਰ੍ਹਾਂ ਲੜ ਨੂੰ ਲੋਡ ਕਰ ਲੈਣਾ ਅਤੇ ਲੋਡ ਕਰਕੇ ਅਤੇ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਨੂੰ ਆਪਾਂ ਠੀਕ ਕਰਕੇ ਅਤੇ ਉਹਨਾਂ ਵਿੱਚ ਹੋਰ ਉਹਨਾਂ ਨੂੰ ਹੋਰ ਵਧਾ ਕੇ ਪੱਗ ਪੈਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਪੱਗ ਪੈਨ ਦੇ ਜਿਹੜਾ ਥੱਲੇ ਰੱਖ ਕੇ ਲੜ ਨੂੰ ਫਰੰਟ ਵੱਲ ਨੂੰ ਮੋੜ ਦੇਣਾ ਹੈ ਅਤੇ ਚੰਗੀ ਤਰ੍ਹਾਂ ਆਪਾਂ ਬਾਕੀ ਬਲਾਂ ਦੀ ਸੈਟਿੰਗ ਕਰ ਲੈਣੀ ਅਤੇ ਆਪਣੀ ਸ਼ੇਪ ਆ ਜਿਹੜੀ ਉਹ ਵੀ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ ਨੱਕ ਦੀ ਵੀ ਜਿਹੜਾ ਆਪਾਂ ਪੱਗ ਪੁਗ ਲਗਾ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਮੋੜ ਦੇਣਾ ਅਤੇ ਉਸ ਵਿੱਚ ਜਿਹੜੇ ਜਿੰਨੀ ਤੁਸੀਂ ਉਹਦੀ ਕਟਾਈ ਰੱਖਣਾ ਚਾਹੁੰਦੇ ਤੁਸੀਂ ਉਹਦੀ ਉੱਨੀ ਕਟਾਈ ਰੱਖ ਕੇ ਜਿਹੜਾ ਲੜ ਨੂੰ ਦੱਬ ਦੇਣਾ ਹੈ ਅਤੇ ਉਸ ਵਿੱਚ ਜਿਹੜੇ ਵਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਵੀਡੀਓ ਦੇਖਣ ਲਈ ਧੰਨਵਾਦ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ